बिस्मिल्लाहिर्रहमानिर्रहीम अस्सलामुअलैकुम आसिफ साबर उम्मीद कर तुसी सारे ठीक ठाक हो गए जलो करे शुरू जै मैं तुहानू सारे नू पता कि असीं गए हां भाई जी बड़ा दिन रखन दौड़नू एक काम देख गया हां मैं कि मेरी गाय का ख्याल रखी। असीं कल आए हां तो सच्ची गल एडी भुखी ते एडी माड़ी कछड़ी मेरी गाय आ वेखो चेक करो आ जा करो मां एडी माड़ी कछड़ी हड्डियां लब्भ लग पई ने नहीं आवे एडी माड़ी कछड़ी पठड़ी पवे खुरली खाली नहीं हूं पाने आहो एडी सोहनी गाय ही मेरी मटेर गाय ही मेरी माड़ी माड़ी करती गाय गोहे रखे ने बंदे चुकन वास्ते गाय चंगी चंगी नसल दी बस इन्हें माड़ी करती है बंदा नहीं ठीक इन्हू एक काम देख गया हाँ मेरे पिछू के तू एक काम करना ते आहो एक काम खराब किया एक काम चंगा किया अजा बच्छा है ना ये तगड़ा कर छड़िया इन्हू सारा सारा दुध पिया हड़ता रहा इन्हू खोल छड़ता ही सारा दुध पी जाता ही घर भी नहीं चौके खड़ दे हाँ बच्चिया की हाल ही ठीक है तो आज मेरी मेरी गाय का बच्छा माशाला चेक करो कि व्डा हो गया जो मैं छट गया हाँ उदू तो एक दो दिन का ही ना तो ये निका ही सही तरह तोड़ता भी नहीं हूँ चेक करो चंगा बड़ा दरवाजे थोड़ा जहा चल खोल थोड़ा दरवाने देखियो पे मैं छड़ गया है ना बच्चे उदो तोड़ता भी नहीं सही तरह तो हूं दुद्ध कहना दौड़ा लाता छाला मार बच्चे दरवान लगे जे हूँ बच्चे दौड़ी दौड़ लगन लगी जे तो वेखने कौन जिदा ही बच्चा तकरीबन दसा दिन आता दौद 15-16 साल आता चल भी दुद्ध तोड़ना तोड़ना नहीं ना दौड़ ला नहीं उन्हें चल ला दौड़ ला दौड़ बच्चा दौड़ेगा दौड़ ला बच्चा दौड़ ला बच्चे दौड़ ही ला आंदा दौड़ नाल दौड़ को मेनू लगता पहले ही डर गए ला दौड़ फुल स्पीड से इन्हें मेरे ना दौड़ना ला दौड़ दौड़े नहीं दौड़ता ये थक गया मेरा दौड़ ने बच्चा बच्चा ही माड़ा करता दौड़ता नहीं मैं दौड़ छड़ के गया चंगा पता ला दौड़ फुल स्पीड से नहीं बच्चे का दिल करता पे रहन दे बन छड़ हुए चवल जहा उंज भावे साड़ी दिहाड़ी दौड़ता रे असी आखे तो दौड़े ही नहीं साड़ी गल नहीं मानता बच्चे नु दरवान की कोशिश की पर बच्चा नहीं दौड़िया बच्चे नु बन छड़िया बच्चा अपनी मर्जी भी हो भावे दौड़ी जाए तो हूं दौड़ा दे नहीं हूं क्योंकि ऐसी कह देना मर्जी का माला के दो ने माड़ा कर छड़ा गाय नु पठे कितने नहीं पठे पान लगा तू गाय नु पठे लियानी है पराली लाया मैं गली पराली नहीं ना खांदी चढ़ी भी खांदी गई एड़ी गाय टेंशन ना लै मैं आया अद्धे घंटे च पठे लै के अगू तो तेन सुबह सुबह पठे पहरने करने ने अज दऊ दे सिर से ही लेट हो गई है टेंशन ना लै मैं आया बस दो मिनटा च जान दे हूं डेरे वाल जिन्ना तकरीबन मुंजी की किला किला डेढ़ डेढ़ पैली बीजी है ना उन्होंने भी उन्नी मुंजी नहीं निकली जिनी आ चेक करो जो चंगर वाले मंगन वाले जो होंगे ने उन्हें कट्ठी कर लीजिए चुग चुग के चुग चुग के ना जी किड़ी होंगी थले वो चुग चुग के किन्नी कर ली जी आ चेक करो किन्नी बारी कर ली ने चुग चुग के अगू हिसाब ला लो जिन्हें तकरीबन डेढ़ किला बीजी हुए ना वो इन्नी निकलती है तो उन्हें चुग चुग के कर लीए तो ये होर चुगनी है साढ़े नाल तो चंगे आने असी नहीं बीजी सू मुल लैनी पैनी है इन्हें नहीं बीजी इन्हें कट्ठी कर ली है इन कहने मेहनत दो दे मैं कह दिया ही भी ना मुंजी चुकी है नहीं असी उन्होंने चुग लीए लोगों की चुगते पे जी वी होंगी पिछे पिछे जो मुजरा खेड़ियाँ वो चुगते हैं असं उन्होंने चुग लें डेरे पहुँच के मुंडे का काम चेक करो भेड़ चढ़ी दे छड़ के लोता वे हाँ करन दी है कहना कट बार ओए तेरी मुंजी बर्बाद कर दे बेड़ी रड़ा ए तेरी मुंजी बर्बाद कर दे पे आई मुंजी जे पेड़ा वाड़न दी आई ओ कुटा लगे ही उन्नू छड़ी जान चढ़ी दे चढ़ी खांदिया नहीं फेर दिया फिर वड्डी नहीं जांदी मैं वाद चला फरा दा तरीन दो असं अगे बंदा लभन वडन वास्ते इधर आ वड आ जा चढ़ी खाधी तो फिर तेन दस लाँगा फिर तेरे को वडाणी नाल कुटना भी भेडा खांदियां ने चढ़ी खांदियां ने खांदियां ना ओए ओ खाई खाई ओए ओए खाधी आ खा गई आ तो वड्डी बेची ही चलो चढ़ी च नहीं छड़ी दी आ तू चंगा बंदा असी हाडी मुकन वाली है चढ़ी से छड़ के बैठा ले लिया दो जल्दी कर गई भुखी है
ਸਪੀਡ ਫੁੱਲ ਸਪੀਡ ਫੁੱਲ ਸਪੀਡ ਉਹ ਗੱਲ ਨਹੀਂ ਵਢਾਣੀ ਬਾਅਦ ਚ ਮੈਨੂੰ ਵੜਨੇ ਪੈਣ ਪਾਏ ਪੱਠੇ ਵੜ ਲਏ ਜੇ ਤੇ 4 ਵਜ ਗਏ ਤੇ ਪੱਠੇ ਵੜਦੇ ਵੜਦੇ ਇੰਨੇ ਕੋ ਪੱਠੇ ਵੱਢੇ ਹਜੇ ਕਿਉਂਕਿ ਪਰਾਲੀ ਲਿਆਂਦੀ ਹੈ ਨਾ ਪਰਾਲੀ ਦੇ ਵਿੱਚ ਲਾ ਲੈਂਦੇ ਪੱਠੇ ਤਾਂ ਵਾਸਤੇ ਚੜੀ ਘੱਟ ਵੱਢੀ ਹੈ ਸਾਡਾ ਜਿਹੜਾ ਇੱਥੇ ਠੇਕੇਦਾਰ ਹੈ ਨਾ ਉਹ ਬੜਾ ਸਮਝਦਾਰ ਜੇ ਇਹ ਤੁਹਾਨੂੰ ਮੈਂ ਗੱਲ ਦੱਸ ਨਾ ਤੁਸੀਂ ਆਪ ਹੀ ਕਹਿਣਾ ਇੱਕ ਸਮਝਦਾਰ ਹੈ ਬਾਕੀ ਸਾਰਿਆਂ ਭਰੋਲੇ ਨਾ ਵਢਾ ਲਈਆਂ ਮੁੰਜੀਆਂ ਅਤੇ ਜਿਹੜਾ ਸਾਡਾ ਠੇਕੇਦਾਰ ਹੈ ਨਾ ਉਹ ਵਢਾਉਂਦਾ ਪਿਆ ਜੇ ਭਰੋਲੀ ਦੇ ਨਾਲ ਆਹ ਜਿਹੜੀ ਭਰੋਲੀ ਹੈ ਨਾ ਆਹ ਜਦੋਂ ਮੁੰਜੀ ਵੱਢਦੀ ਹੈ ਨਾ ਮੁੰਜੀ ਵਿੱਚੋਂ ਕੱਢ ਲੈਂਦੀ ਮੁੰਜੀ ਦੇ ਜਿਹੜੇ ਦਾਣੇ ਹੁੰਦੇ ਨੇ ਅਤੇ ਜਿਹੜੀ ਪਰਾਲੀ ਹੁੰਦੀ ਹੈ ਨਾ ਉਹ ਸਿੱਧੀ ਸਿੱਧੀ ਥੱਲੇ ਰਹਿ ਜਾਂਦੀ ਐਵੇਂ ਲੱਗਦਾ ਜਿਵੇਂ ਹੱਥ ਨਾਲ ਵੱਢੀ ਹੈ ਅਤੇ ਇਹਦਾ ਬੜਾ ਫਾਇਦਾ ਜੇ ਮੁੰਜੀ ਦੀ ਮੁੰਜੀ ਆ ਗਈ ਕੋਲ ਅਤੇ ਪਰਾਲੀ ਦੀ ਪਰਾਲੀ ਆ ਗਈ ਬੰਦਾ ਪਰਾਲੀ ਵੀ ਵੇਚ ਲੈਂਦਾ ਅਤੇ ਮੁੰਜੀ ਵੀ ਵੇਚ ਲੈਂਦਾ ਪੱਠੇ ਲੈ ਆਉਂਦੇ ਜੇ ਵੇਲੀ ਹੁਣ ਕੁਤਰ ਕੇ ਪਾਈਏ ਗਾਈ ਨੂੰ ਪੱਠੇ ਕੋ ਤਰਲੇ ਜੇ ਹੁਣ ਚੁੱਕ ਕੇ ਖੜੀਏ ਅਤੇ ਗਾਈ ਦੇ ਅੱਗੇ ਪਾਈਏ ਦੋ ਤਾਂ ਗਾਈ ਨੂੰ ਪਾਣੀ ਡਾਲ ਆਇਆ ਜੇ ਜਲਦੀ ਲਾਇਆ ਜਲਦੀ ਇਹਨੂੰ ਸਲਾਹ ਸੀ ਇੱਥੇ ਬੰਨਣ ਦੀ ਪਰ ਜਿੱਥੇ ਵੱਜੀ ਸੀ ਨਾ ਉੱਥੇ ਵੀ ਛਾਂ ਹੀ ਆ ਗਈ ਹੈ ਅਤੇ ਹੁਣ ਸੋਚਿਆ ਉੱਥੇ ਹੀ ਪੱਠੇ ਪਾਰਨੇ ਜਿੱਥੇ ਪਹਿਲਾਂ ਵੱਜੀ ਚੱਲ ਗਾਈਆਂ ਨਹੀਂ ਤੁਰ ਗਾ ਪੱਠੇ ਲੈ ਕੇ ਆਉਂ ਦੋਦ ਮਗਰ ਤਾਂ ਤੁਰਦੀ ਵੀ ਨਹੀਂ ਪਾਣੀ ਡਾਹੜਿਆ ਪੱਠੇ ਪਹਾੜੇ ਨੇ ਗਾਈ ਪੱਠੇ ਖਾਂਦੀ ਹੈ ਅਤੇ ਜਿਹੜਾ ਸਾਡਾ ਵੱਛਾ ਨਾ ਪੱਠੇ ਨਹੀਂ ਖਾਂਦਾ ਇਕੱਲਾ ਦੁੱਧ ਪੀਂਦਾ ਹੈ ਅਤੇ ਤਾਂ ਵਾਸਤੇ ਦੌੜਨ ਦਿਆ ਨਹੀਂ ਕਿਉਂਕਿ ਉਹਨੂੰ ਭੁੱਖ ਲੱਗੀ ਸੀ ਅਤੇ ਹੁਣ ਜਦੋਂ ਸ਼ਾਮਾਂ ਵਾਲੇ ਧਾਰ ਕੱਢਾਂਗੇ ਨਾ ਉਦੋਂ ਇਹਨੂੰ ਦੁੱਧ ਪਿਆ ਕੇ ਫਿਰ ਦਰਵਾਵਾਂਗੇ ਫਿਰ ਤੁਸੀਂ ਵੇਖਿਓ ਕਿੰਨਾ ਦੌੜਦਾ ਜੇ ਗਾਈ ਦਾ ਕੰਮ ਕਾਇਆ ਜੇ ਗਾਈ ਨੂੰ ਪੱਠੇ ਛੱਟੇ ਪਾਏ ਜੇ ਅਤੇ ਹੁਣ ਚੱਲੀਏ ਅਤੇ ਜਾ ਕੇ ਵਾਲ ਕਟਾ ਕੇ ਆਈਏ ਵਾਲ ਬੜੇ ਬੜੇ ਵੱਡੇ ਹੋ ਗਏ ਜੇ ਦਊ ਦੇ ਬੜੇ ਬੜੇ ਵੱਡੇ ਹੋਏ ਨੇ ਅਤੇ ਹੁਣ ਜਾਂਦੇ ਹਾਂ ਅਤੇ ਜਾ ਕੇ ਵਾਲ ਕਟਾ ਕੇ ਆਉਂਦੇ ਹਾਂ ਭਾਵ 'ਚ ਪਹੁੰਚ ਗਏ ਇੱਥੋਂ ਕਟਾਉਂਦੇ ਹਾਂ ਵਾਲ ਵਾਲ ਕੱਟ ਦਿਓ ਅਤੇ ਆਪਣੇ ਸ਼ਗਿਰਦ ਦਵਾਂਗੇ ਜੇ ਸ਼ਗਿਰਦ ਵੀ ਤਾਂ ਆਪਣੇ ਹੀ ਨਾ ਉਹਦੇ ਵਾਲ ਕੱਟਣ ਦੀ ਵੀ ਕਰ ਦਿਓ ਥੱਲੇ ਰਹਿਣ ਸਾਰੇ ਸਿੱਧੇ ਵਾਲ ਹੋ ਜਾਣਗੇ ਲੋ ਬਈ ਆਹ ਕਰੀਮ ਦੇ ਸੋਹਣੇ ਦੇ ਵਾਲ ਕੱਟਿਓ ਮੁੰਡੇ ਦੇ ਕੁੜੀਆਂ ਵਾਲੇ ਨੇ ਕਰੀਮ ਲੱਗਣ ਲੱਗ ਪਈ ਜੇ ਸਿਰ ਚ ਵਾਲ ਸਿੱਧੇ ਕੱਟ ਛੜੀ ਕਰੀਮ ਸਾਰੀ ਪੈਸੇ ਲਵਾਣ ਦੇ ਦਊ ਦਊ ਨੇ ਵੀ ਲਵਾ ਲਈ ਜੇ ਮੇਰੀ ਸਲਾਹ ਸੀ ਮੈਂ ਇਕੱਲਾ ਲਵਾਵਾਂਗਾ ਪਰ ਦਊ ਨਾਲ ਆਇਆ ਨਾ ਦਊ ਨੇ ਵੀ ਲਵਾ ਲਈ ਜੇ ਕਰੀਮ ਆਈ ਓਏ ਹੋ ਗਏ ਨੀ ਸੁਲਕੀ ਵਾਲ ਮੇਰੀ ਵਾਰੀ ਆ ਗਈ ਜੀ ਹੁਣ ਵਾਲ ਕਟਾਉਣ ਦੀ ਤੂੰ ਥੋੜ੍ਹੇ ਥੋੜ੍ਹੇ ਵਾਲ ਕਟਾਉਣੇ ਨੇ ਅਤੇ ਫਿਰ ਕਰੀਮ ਲਵਾਉਂਦੇ ਹਾਂ ਜਿਹਦੇ ਨਾਲ ਵਾਲ ਸਿਲਕੀ ਹੁੰਦੇ ਨੇ ਇਹ ਤਾਂ ਹੁਣ ਮੇਰੀ ਵਾਰੀ ਆ ਗਈ ਜੇ ਕਰੀਮ ਲਾਉਣ ਦੀ ਸਿਰ 'ਤੇ ਆਏ ਠੰਡੀ ਆ ਠੰਡੀ ਹੋਈ ਸਿਰ 'ਤੇ ਲੱਗੀ ਨਹੀਂ ਵਾਲਾਂ 'ਚ ਇਹ ਵਾਲਾਂ 'ਚ ਠੰਡੀ ਹੋਈ ਵਾਲ ਕਟਾ ਲਏ ਜੇ ਅਤੇ ਮੈਂ ਕਰੀਮ ਵੀ ਲਾ ਲਈ ਜੇ ਵਾਲਾਂ 'ਚ ਤੂੰ ਹੁਣ ਮੇਰੇ ਵਾਲ ਸਿਲਕੀ ਹੋ ਜਾਣਗੇ ਹੁਣ ਬਸ ਘਰ ਜਾ ਕੇ ਸ਼ੈਂਪੂ ਲਾ ਕੇ ਨਹਾਉਣਾ ਪੈਣਾ ਘੋੜਾ ਘੁੱਟ ਕਰਕੇ ਫਿਰ ਵਾਲ ਸਿਲਕੀ ਹੋ ਜਾਣਗੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਗਏ ਹਾਂ ਫੋਟਾ ਬਸ ਉੱਥੇ ਦਿਨ ਰੱਖਣ ਗਏ ਹਾਂ ਬਾਈ ਦੇ ਬਣਾਉਂਦੇ ਅਤੇ ਉੱਥੇ ਨਾਨੇ ਹੋਰਾਂ ਦਾ ਨਾਨੀ ਹੋਰਾਂ ਦਾ ਸਾਰਾ ਕੰਮ ਮੁਕਾ ਆਏ ਹਾਂ ਮੈਰਾ ਜਾਲ ਬੁੱਕ ਕਰਾਏ ਹਾਂ ਅਤੇ ਹੁਣ ਸਿਆਲਕੋਟ ਬਾਈ ਦੀ ਬਣਾਉਣ ਵਾਸਤੇ ਮੈਰਾ ਜਾਲ ਬੁੱਕ ਕਰਾਉਣਾ ਹੈ ਅਤੇ ਹੁਣ ਉਹ ਕਰਵਾਉਣ 'ਚ ਜੇ ਵੇਖਣ ਚੱਲੇ ਜੇ ਮੈਰਾ ਜਾਲ ਜੇ ਕੋਈ ਪਸੰਦ ਆਇਆ ਤਾਂ ਬੁੱਕ ਵੀ ਕਰਾਵਾਂਗੇ ਜਿਹੜਾ ਉੱਥੇ ਵਾਲਾ ਕੰਮ ਸੀ ਨਾ ਉਹ ਨਾਨੇ ਹੋਰਾਂ ਦਾ ਸੀ ਪਰ ਇੱਥੇ ਆਪਣੇ ਵਾਸਤੇ ਬੁੱਕ ਕਰਵਾਉਣਾ ਬਾਈ ਦੀ ਬਣਾਉਣ ਵਾਸਤੇ ਵਲੀਮੇ ਵਾਸਤੇ ਅਤੇ ਉਹ ਕਰਵਾਉਣ ਚੱਲੇ ਜੇ ਹੁਣ ਬੁੱਕ ਚਲੋ ਵੀ ਜਾਣ ਦਿਓ ਕਿਹੜਾ ਮੇਰਾ ਜਾਲ ਬੁੱਕ ਕਰਾਉਣਾ ਉਹ ਹੀ ਤਾਂ ਵੇਖਣਾ ਹੈ ਬੁੱਕ ਕਰਾਉਣਾ ਹੁੰਦਾ ਸਿੱਧਾ ਉੱਥੇ ਜਾਣਾ 3-4-5-8-10-15-20 ਵੇਖਣੇ ਆ ਕੋਈ ਵੇਖਣਾ ਜਿਹੜਾ ਕੋਈ ਸੋਹਣਾ ਲੱਗਾ ਜਿਹੜਾ ਕੋਈ ਸਸਤਾ ਲੱਗਾ ਉਹ ਕਰਾ ਲਾਂਗੇ ਜਿਹੜੇ ਉੱਥੇ ਮੇਰਾ ਜਾਲ ਵੇਖਿਆ ਨਾ ਫੋਟਾ ਬਾਸ ਉਹ ਬੜੇ ਮਹਿੰਗੇ ਹਨ ਮਾਮੂ ਜੀ ਤੁਹਾਡੇ ਉੱਥੇ ਵੇਖਿਆ ਕਿੱਡੀ ਮਹਿੰਗਾਈ ਹੈ ਸਾਡੇ ਇੱਥੇ ਵੇਖਿਓ ਮੇਰਾ ਜਾਲ ਵੀ ਜਿੰਨੇ ਮਰਜ਼ੀ ਮੇਰਾ ਜਾਲ ਜਿੰਨੇ ਕੋ ਨੇ ਮੇਰਾ ਜਾਲ ਹਾਂਜੀ ਤੇ ਹੈ ਵੀ ਸਸਤੇ ਚਲੋ ਵੇਹਨੇ ਆ ਜਾ ਕੇ ਲੱਗ ਜਾਂਦਾ ਪਤਾ ਇਹ ਤਾਂ ਜਾ ਕੇ ਪਤਾ ਲੱਗਦਾ ਕਿ ਇੱਥੇ ਉਸ ਨਾਲ ਸਸਤੇ ਨੇ ਕਿ ਮਹਿੰਗੇ ਨੇ ਫੋਟਾ ਬਾਸ ਨਾ ਪਰ ਹੈਡ ਇੱਕ ਬੰਦੇ ਦਾ ਤਕਰੀਬਨ 1600 ਰੁਪਈਆ ਜੇ ਅਤੇ ਸਿਆਲਕੋਟ ਵੇਖਦੇ ਹਾਂ ਕਿੰਨਾ ਹੈ ਸਾਰਾ ਸਿਆਲਕੋਟ ਘੁੰਮਾਂਗੇ ਅਤੇ ਜਿਹੜਾ ਮੇਰਾ ਜਾਲ ਫਾਇਦੇ 'ਚ ਲੱਭ ਗਿਆ ਨਾ ਵਾੜੇ 'ਚ ਲੱਭ ਗਿਆ ਉਹ ਬੁੱਕ ਕਰਵਾਵਾਂਗੇ ਅੱਬੂ ਜੀ ਹਾਂਜੀ ਮੇਰਾ ਜਾਲ ਵੇਖਣੇ ਕਿੱਥੋਂ ਨੇ ਆਹ ਰਾਜ ਲਾਏ ਹੁੰਦੇ ਰਾਜ ਮਾਰ ਜਾਲ ਸਰਕਣ ਦੁਆਲੇ ਤੋੜ ਮੇਰਾ ਜਾਲ ਨੇ ਸਿਆਲਕੋਟ ਤੱਕ ਵੇਖਣੇ ਅੱਜ ਰਾਜ ਕਿ ਲਾਏ ਹੁੰਦੇ ਰੇੜੀ 'ਚ ਨੇ ਨਹੀਂ ਮੈਂ ਤੁਹਾਨੂੰ ਪੁੱਛ ਲਾ ਬਈ ਯਾ ਛੋਟਾ ਜਿਹਾ ਲੈਣਾ ਰੇੜੀ ਕਿਸ ਲੱਭ ਹੀ ਜਾਣਾ ਨਹੀਂ ਮੈਂ ਆਖਣ ਦਿਆ ਸਿਆਲਕੋਟ ਸਿੱਧੇ ਜਾ ਕੇ ਵੇਖਣੇ ਨੇ ਕਿ
ਵੇਖਦੇ ਜਾਣੇ ਨੇ ਰਾਤ ਦੇ ਜਾਣੇ ਆ ਵੇਖ ਜਾਣੇ ਜਰਾ ਮਰ ਜਾ ਸਹੀ ਲੱਗਾ ਫਿਰ ਸਾਰੇ ਵੇਖ ਲਾਂਗੇ ਨਾ ਵੀਡੀਓ ਬਣਾ ਲਾਂਗੇ ਘਰ ਜਾ ਕੇ ਬਾਹ ਲਾਂਗੇ ਜਰਾ ਕਹਿਣਗੇ ਓਕੇ ਪਹਿਲਾਂ ਮੈਂ ਰਾਜਾ ਅਸੀਂ ਵੇਖਣ ਆਏ ਤੇ ਮਾਸ਼ਾਅੱਲਾ ਅਜ਼ਹਰ ਪੈਲਸ ਇਹ ਵੇਖਨੇ ਆ ਨਾਲ ਤੁਹਾਨੂੰ ਵਹਾਨੇ ਆ ਆ ਜੇ ਵੀ ਮੈਂ ਰਾਜਾ ਹਾਲ ਤੇ ਮਾਸ਼ਾਅੱਲਾ ਅੰਦਰੋਂ ਚੈੱਕ ਕਰੋ ਅੰਦਰੋਂ ਕਿੱਡਾ ਸੋਹਣਾ ਜੇ ਸੋਫਾ ਹੀ ਸੋਫੇ ਡੈਕੋਰੇਸ਼ਨ ਵੀ ਮਾਸ਼ਾਅੱਲਾ ਸੋਹਣੀ ਮਾਸ਼ਾਅੱਲਾ ਡੈਕੋਰੇਸ਼ਨ ਬੜੀ ਸੋਹਣੀ ਕੀਤੀ ਨੇ ਮੇਰਾ ਜਹਾਜ਼ ਵੇਖ ਲਿਆ ਜੇ ਤੇ ਮਾਸ਼ਾਅੱਲਾ ਹੈ ਵੀ ਸੋਹਣਾ ਸੀ ਡੈਕੋਰੇਸ਼ਨ ਵੀ ਸੋਹਣੀ ਸੀ ਮੇਰਾ ਜਹਾਜ਼ ਦਾ ਮਾਲਕ ਹੈ ਨਹੀਂ ਉੱਥੇ ਤੇ ਫਿਰ ਅਸੀਂ ਗੱਲ ਕਿਹਦੇ ਨਾਲ ਕਰਨੀ ਸੀ ਤੇ ਗਾਰਡ ਹੀ ਇਕੱਲਾ ਉੱਥੇ ਤੇ ਫਿਰ ਵੇਖ ਵੋ ਕੇ ਆ ਗਏ ਹਾਂ ਜੇ ਅਸੀਂ ਆਖਿਆ ਜੇ ਅੱਗੇ ਗੱਲ ਬਣ ਗਈ ਤਾਂ ਠੀਕ ਹੈ ਨਹੀਂ ਤਾਂ ਫਿਰ ਆਉਂਦਿਆਂ ਗੱਲ ਕਰਾਂਗੇ ਤੂੰ ਹੁਣ ਅੱਗੇ ਜਾਂਦੇ ਜੇ ਮੇਰਾ ਜਹਾਜ਼ ਵੇਖਣ ਆਜ ਬਈ ਤੇ ਬਾਈ ਦੇ ਬਰਨ ਦੀ ਮੰਗਣੀ ਹੋਈ ਉਹਲਾ ਮੇਰਾ ਜਹਾਜ਼ ਤੂੰ ਤੋਂ ਗਿਆ ਕਿ ਨਹੀਂ ਗਿਆ ਮਾਮੂ ਜੀ ਹਾਂਜੀ ਉੱਥੇ ਵੇਖਿਆ ਜੇ ਮੇਰਾ ਜਹਾਜ਼ ਚਾਰ ਮੇਰਾ ਜਹਾਜ਼ ਹਨ ਪੂਰੇ ਸ਼ਹਿਰ ਦੋ ਸ਼ਹਿਰਾਂ ਦੇ ਵਿੱਚ ਅੱਜ ਵੇਖੇ ਤੇ ਰਾਂਝ ਕਿੰਨੇ ਮੈਰਾ ਜਹਾਜ਼ ਲੰਘੇ ਨੇ ਤਕਰੀਬਨ ਕੋਈ 10-12 ਮੈਰਾ ਜਹਾਜ਼ ਲੰਘੇ ਨੇ ਪਿੱਛੇ ਪਰ ਅਸੀਂ ਮੇਨ ਮੈਰਾ ਜਹਾਜ਼ ਵੇਖਣ ਜਾਂਦੇ ਹਾਂ ਅੱਗੇ ਤੇ ਕਿ ਮੇਨ ਮੈਰਾ ਜਹਾਜ਼ ਵੇਖਣੇ ਨਾਲ ਤੁਹਾਨੂੰ ਵਹਾਣੇ ਨੇ ਜਿਹੜੇ ਬੁੱਕ ਕਰਵਾਣੇ ਨੇ ਬਾਈ ਐਸਨ ਹੋਰ ਵੀ ਆ ਗਏ ਨਾਲ ਬਾਈ ਐਸਨ ਹੋਰ ਵੀ ਨਾਲ ਲੈ ਲਿਆ ਜੇ ਸਿਆਲਕੋਟ ਚੋਂ ਇਹ ਵੀ ਸਾਡੇ ਨਾਲ ਜਾਣਗੇ ਮੈਰਾ ਜਹਾਜ਼ ਵੇਖਣ ਚੰਗੇ ਚੰਗੇ ਮੈਰਾ ਜਹਾਜ਼ ਨੇ ਸਿਆਲਕੋਟ ਦੇ ਵਿੱਚ ਉਹ ਵਹਾਣਗੇ ਸਾਨੂੰ ਤੇ ਜਿਹੜਾ ਪਸੰਦ ਆਇਆ ਉਹ ਬੁੱਕ ਕਰਵਾ ਲਾਂਗੇ ਇੰਜੀ ਗੱਲ ਹੈ ਨਾ ਇੱਕ ਪਸੰਦ ਤੇ ਦੂਸਰਾ ਰੇਟ ਰਲਿਆ ਤੇ ਬੁੱਕ ਕਰਵਾ ਲਾਂਗੇ ਆ ਜਾਵੇ ਮੈਰਾ ਜਹਾਜ਼ ਗ੍ਰੈਂਡ ਇਵੈਂਟ ਮਾੜਕੀ ਹੈ ਤੇ ਮਾਸ਼ਾਅੱਲਾ ਚੰਗਾ ਵੱਡਾ ਜੀ ਤੇ ਹੁਣ ਗੱਲ ਛੱਲ ਕਰਨੇ ਆ ਮੈਰਾ ਜਹਾਜ਼ ਤੇ ਸੋਹਣਾ ਜੀ ਹੈ ਵੀ ਚੰਗਾ ਵੱਡਾ ਜੀ ਮਾਸ਼ਾਅੱਲਾ ਹੈ ਤੇ ਸੋਹਣਾ ਜੀ ਆ ਜੇ ਸਟੇਜ ਜਿੱਥੇ ਬਾਈ ਜੀ ਬਣਾ ਬਹਿਣਾ ਹੈ ਵੀ ਸੋਹਣਾ ਜੀ ਸੋਹਣਾ ਨਹੀਂ ਤੇ ਬਿਠਾਉਂਦੇ ਨੇ ਕਿ ਨਹੀਂ ਲਾਰਾ ਲਾਰਾ ਨਹੀਂ ਬਿਠਾਣਾ ਤੇ ਹੈ ਯਾਰ ਜਿੱਦਣ ਆਪਣਾ ਵਿਆਹ ਹੋਣਾ ਹੈ ਜਿੱਦਣ ਆਪਣਾ ਵਿਆਹ ਹੋਣਾ ਉਦੋਂ ਤੇ ਬਿਠਾਣੇ ਬਿਠਾਣਾ ਨੇ ਤੇਰਾ ਨਹੀਂ ਬਾਈ ਦੇਵ ਦਾ ਆਪਣਾ ਬਾਕੀ ਮਾਸ਼ਾਅੱਲਾ ਅੱਛਾ ਹੈ ਮੇਰੇ ਹਾਲ ਵਾਕਿਓਂ ਵੇਖਨੇ ਆ ਵੀ ਕੀ ਬੰਦ ਹੈ ਮੈਂ ਵੇਖ ਕੇ ਉਹਨੂੰ ਮੰਗਣਾ ਵੀ ਚੰਗੇ ਪੈਸੇ ਨੇ ਬੂਣ ਕਹਿਣਾ ਇਹਦੀ ਜਿਹਨੇ ਨਾ ਕਪੜਾ ਨਹੀਂ ਸਹੀ ਲੱਗਾ ਉਂਝ ਹੈ ਚੰਗਾ ਵੱਡਾ ਜੀ ਆਹ ਚੈੱਕ ਕਰੋ ਮੈਨੀਓ ਬਣਾਈਆਂ ਨੇ ਵਾਵਾ ਸਾਰੇ ਮੈਨੂੰ ਉਹ ਵੀ 1700 ਦੀ ਮੈਨੀਓ ਤਕਰੀਬਨ 1750 ਪਰ ਹੈਡ ਬੰਦੇ ਦਾ ਇੱਕ ਦਾ ਹੁਣ ਸਲਾਹ ਬਣਾਉਂਦੇ ਫਿਰਦੇ ਨੇ ਬੋੜੀ ਬਾਈ ਐਸ ਨੂੰ ਬਣਾਉਂਦੇ ਪਏ ਨੇ ਬੋੜਾਂ ਨੂੰ ਜਿਹੜਾ ਮੈਂ ਰਾਜਾ ਹਾਲ ਪਹਿਲਾਂ ਵੇਖਿਆ ਸੀ ਨਾ ਉੱਥੇ ਆ ਗਏ ਹਾਂ ਅਤੇ ਇੱਥੋਂ ਹੁਣ ਕਰਨੇ ਕੋਈ ਗੱਲ ਛੱਲ ਅੱਗੇ ਮਾਲਕ ਹੈ ਨਹੀਂ ਹੁਣ ਮਾਲਕ ਆ ਗਿਆ ਮਾਲਕ ਨਾਲ ਕੋਈ ਗੱਲ ਛੱਲ ਕਰਨੇ ਆ ਅਤੇ ਫਿਰ ਦੁਬਾਰਾ ਤੋਂ ਮੈਂ ਰਾਜਾ ਹਾਲ 'ਚ ਆ ਗਏ ਜੇ ਅਤੇ ਹੁਣ ਮਾਲਕ ਆ ਗਏ ਜੇ ਮਾਲਕ ਨਾਲ ਗੱਲਬਾਤ ਕਰਨੇ ਆ ਪੂਰੀ ਦੁਨੀਆਂ ਚ ਜਿਹੜੀ ਵੀ ਡਿਸ਼ ਲਾਇਆ ਉਹ ਤੁਹਾਨੂੰ ਅਸਲ ਇਹਦਾ ਫਰਕ ਹੈ ਵੀ ਕਿ ਜੋ ਮਜ਼ਾ ਬੋਨ ਦੇ ਨਾਲ ਹੈ ਨਾ ਉਹ ਬੋਨਲੈਸ ਦਾ ਹੀ ਹੁੰਦਾ ਟੇਸਟ ਤੁਹਾਡੀ ਸਹੀ ਬਿਲਕੁਲ ਸਹੀ ਕਹਿ ਰਹੇ ਟੇਸਟ ਬਣਨਾ ਹੀ ਬੋਨ ਦੇ ਨਾਲ ਹੈ ਹੱਡੀ ਦੇ ਨਾਲ ਹੱਡੀ ਦੇ ਵਿੱਚ ਜਿਹੜੇ ਇਸ ਤਰ੍ਹਾਂ ਚੀਜ਼ਾਂ ਨੇ ਜਿਹਦੇ ਨਾਲ ਟੇਸਟ ਬਣਨਾ ਅੱਛਾ ਉਹ
ਫਰਾਈਡ ਰਾਈਸ ਜਿਹੜੇ ਹੋਈ ਹੋਣਗੇ ਸਬਜ਼ੀ ਪਲਾਓ ਕਰਿਆ ਹੋਵੇ ਹਾਂ ਆਸਾਨ ਲੱਗਦਾ ਬਿਲਕੁਲ ਨਾਨ ਹੀ ਹੈ ਬੋਤਲ ਪਾਣੀ ਤੇ ਚਿਕਨ ਦੀ ਕਿਹੜੀ ਆਈਟਮ ਕੀਤੀ ਜੀ ਚਿਕਨ ਸਟੀਮ ਕਰਾਂ ਚਿਕਨ ਸਟੀਮ ਰੋਟੀ ਖਤਮ ਹੋ ਜੇ ਅੰਦਰ ਵਾਜਾਂ ਪੈਣ ਕੋਈ ਪੈਸਾ ਨਹੀਂ ਜੇ ਅੰਦਰ ਵਾਜਾਂ ਪੈਣ ਤੇ ਜਾਣ ਲੱਗਿਆ ਮਾਰੇ ਧਾਰ ਵਾਲੇ ਵਾਜਾਂ ਹੀ ਤੁਹਾਨੂੰ ਮਾਰੇ ਹੈਲੋ ਭਾਈ ਜੀ ਤੁਹਾਨੂੰ ਹੀ ਦੋ ਤੁਹਾਨੂੰ ਘਰਾਂ ਨੂੰ ਪੈਸਾ ਨਹੀਂ ਉਹ ਤੁਹਾਡੇ ਨਾਲ ਪੈਸੇ ਥੋੜੇ ਕਰੀਏ ਬਹੁਤੇ ਕਰੀਏ ਰੇਟ ਜਿਹੜਾ ਵੀ ਹੈ ਲੇਕਿਨ ਰੋਟੀ ਖਤਮ ਹੋ ਗਈ ਕੋਈ ਪੈਸਾ ਟੇਬਲ ਸਰਵਿਸ ਟੇਬਲ ਸਰਵਿਸ ਤੇ ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਖਾਣਾ ਘਟਦਾ ਕਿਉਂ ਨਹੀਂ ਕਿਉਂਕਿ ਖਾਣਾ ਜੇ ਘੱਟ ਪਕਾਈਏ ਹੀ ਨਾ ਮੇਰਾ ਜਹਾਜ਼ ਦਾ ਰੇਟ ਚੈੱਕ ਕੀਤਾ ਜੇ ਅਤੇ ਬੜਾ ਮੁਨਾਸਬ ਰੇਟ ਸੀ ਅਤੇ ਹੁਣ ਫਿਰ ਸਲਾਹ ਸਲੂਹ ਕਰ ਕੇ ਫਿਰ ਚੈੱਕ ਕਰਾਂਗੇ ਕੀ ਕਰਨਾ ਹੈ ਅਤੇ ਫਿਲਹਾਲ ਹੁਣ ਸਾਨੂੰ ਲੱਗ ਜੇ ਭੁੱਖ ਅਤੇ ਅਸੀਂ ਖਾਣਾ ਜੇ ਰੋਟੀ ਟਿੱਕੇ ਖਾਣ ਲੱਗੇ ਜੇ ਇੱਥੋਂ ਟਿੱਕੇ ਇੱਥੋਂ ਟਿੱਕੇ ਖਾਂਦੇ ਹਾਂ ਅਤੇ ਫਿਰ ਚੱਲਦੇ ਹਾਂ ਘਰ ਨੂੰ ਮਾਮੂ ਜੀ ਅਸਾਂ ਟਿੱਕਾ ਬੋਟੀ ਖਾਣੀ ਤੂੰ ਟਿੱਕੇ ਖਾਣੇ ਟਿੱਕੀਆਂ ਵਾਲੀ ਦੁਕਾਨ 'ਚ ਆਏ ਜੇ ਇੱਥੋਂ ਟਿੱਕੇ ਖਾਂਦੇ ਹਾਂ ਇੱਧਰ ਸਾਡੇ ਕਬਾਬ ਅਤੇ ਟਿੱਕੇ ਲੱਗਦੇ ਫਿਰ ਰੋਟੀ ਆ ਗਈ ਜੀ ਤੁਸੀਂ ਕੁਛ ਬਣਾਇਆ ਨੀ ਅੱਜ ਤੇ ਹੁਣ ਕਰੀਏ ਸਟਾਰਟ ਪੜੋ ਬਿਸਮਿਲ੍ਲਾ ਰੋਟੀ ਖਾ ਲਈ ਜੇ ਤੇ ਹੁਣ ਚੱਲੀਏ ਘਰ ਨੂੰ ਗੱਲਾਂ ਕਰਦੇ ਫਿਰ ਮੇਰਾ ਜਹਾਜ਼ ਲੈ ਘਰ ਪਹੁੰਚ ਗਏ ਜੀ ਮਹਿਰਾ ਜਹਾਜ਼ ਵੇਖ ਕੇ ਘਰ ਆ ਗਏ ਜੀ ਹੁਣ ਸਲਾਹ ਮਸ਼ਵਰਾ ਕਰਨੇ ਆ ਤੇ ਫਿਰ ਸੁਬਹਾ ਜਾ ਕੇ ਬੁੱਕ ਕਰਵਾ ਲਾਂਗੇ ਤੇ ਹਜੇ ਤਕਰੀਬਨ ਹੁਣ ਘੰਟਾ ਦੋ ਸਲਾਹ ਮਸ਼ਵਰਾ ਚੱਲਣਾ ਕਿਹੜਾ ਬੁੱਕ ਕਰਵਾਈਏ ਤੇ ਕਿਹੜਾ ਨਾ ਬੁੱਕ ਕਰਵਾਈਏ ਮਹਿਰਾ ਜਹਾਜ਼ ਸਾਡੇ ਇਲਾਕੇ 'ਚ ਬੜੇ ਹੀ ਨੇ ਤੇ ਤਕਰੀਬਨ ਅਸੀਂ ਦੋ ਮਹਿਰਾ ਜਹਾਜ਼ ਵੇਖੇ ਨੇ ਇੱਕ ਬਹੁਤਾ ਹੀ ਓਵਰ ਹੋ ਗਿਆ ਸੀ ਬਹੁਤਾ ਹੀ ਵੱਡਾ ਮਹਿਰਾ ਜਹਾਜ਼ ਹੀ ਵੇਖਿਆ ਤੇ ਇੱਕ ਪੂਰਾ ਜਿਹਾ ਮਹਿਰਾ ਜਹਾਜ਼ ਹੀ ਵੇਖਿਆ ਜਿਹੜਾ ਪੂਰਾ ਜਿਹਾ ਮਹਿਰਾ ਜਹਾਜ਼ ਸੀ ਨਾ ਉਹ 'ਚ ਰੇਟ ਵੀ ਮੁਨਾਸਬ ਲੱਭਿਆ ਅਤੇ ਉਂਝ ਵੀ ਬੜਾ ਚੰਗਾ ਲੱਭਿਆ ਜਿਹੜੀ ਜਿਹੜੀ ਸ਼ੈ ਸਾਨੂੰ ਚਾਹੀਦੀ ਸੀ ਨਾ ਉਹ ਸ਼ੈ ਉਹ ਮਹਿਰਾ ਜਹਾਜ਼ 'ਚ ਲੱਭੀ ਹੈ ਅਤੇ ਜਿਹੜਾ ਦੂਸਰਾ ਮਹਿਰਾ ਜਹਾਜ਼ ਹੈ ਉਹਦੇ ਲਈ ਵੀ ਕੀ ਪਤਾ ਸਲਾਹ ਬਣ ਹੀ ਜਾਏ ਅਤੇ ਹੁਣ ਵੇਖਦੇ ਸਲਾਹ ਸਲੂਹ ਕਰਦੇ ਹਾਂ ਫਿਰ ਤੁਹਾਨੂੰ ਸੁਬਹਾ ਦੱਸਾਂਗੇ ਕਿਹੜਾ ਮਹਿਰਾ ਜਹਾਜ਼ ਬੁੱਕ ਕਰਾਉਣਾ ਫਿਲਹਾਲ ਮੈਨੂੰ ਦਿਓ ਇਜਾਜ਼ਤ ਅੱਲਾ ਹਾਫਿਜ਼